गुड मॉर्निंग स्टूडेंट्स, वेलकम टू ऑनलाइन मॉर्निंग असेंबली। आज मिति है 9 नवंबर 2020, दिन सोमवार, मंडे, MONDAY मंडे। अज दा विचार, हर मनुख सांभे एक रुख। प्यारे बच्चों, तुसी भी सारे बच्चों ने अपने अपने स्कूल विच रुख जरूर लगाए होणगे, अपने जन्मदिन मौके ते ਜਾਂ ਕਿਹੜੇ ਵੀ ਅਵਸਰ ਤੇ। ਪਿਆਰੇ ਬੱਚਿਓ, ਸਾਡੀ ਧਰਤੀ ਤੇ ਰੁੱਖਾਂ ਦੀ ਸੰਖਿਆ ਦਿਨੋਂ ਦਿਨ ਘਟਦੀ ਜਾ ਰਹੀ ਹੈ। ਜੇਕਰ ਹਰ ਮਨੁੱਖ ਇੱਕ ਰੁੱਖ ਵੀ ਲਗਾਵੇ ਤਾਂ ਸਾਡੀ ਧਰਤੀ ਫਿਰ ਤੋਂ ਹਰੀ ਭਰੀ ਹੋ ਜਾਵੇਗੀ। ਇਸ ਲਈ ਸਾਨੂੰ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਹਨ। ਬੱਚਿਓ, ਅਸੀਂ ਰੁੱਖ ਹੀ ਨਹੀਂ ਲਗਾਉਣੇ ਹਨ, ਸਗੋਂ ਉਹਨਾਂ ਦੀ ਦੇਖਭਾਲ ਵੀ ਕਰਦੇ ਰਹਿਣਾ ਹੈ। ਸਾਡਾ ਪਹਿਲਾ ਪ੍ਰਸ਼ਨ ਹੈ, ਖੇਤਰਫਲ ਪੱਖੋਂ ਵਿਸ਼ਵ ਦਾ ਸਭ ਤੋਂ ਛੋਟਾ ਮਹਾਦੀਪ ਕਿਹੜਾ ਹੈ? ਪਿਆਰੇ ਬੱਚਿਓ, ਸਾਡੇ 7 ਮਹਾਦੀਪਾਂ ਵਿੱਚੋਂ ਆਸਟ੍ਰੇਲੀਆ ਮਹਾਦੀਪ ਸਭ ਤੋਂ ਛੋਟਾ ਹੈ। ਸਾਡਾ ਅਗਲਾ ਪ੍ਰਸ਼ਨ, ਪੰਜਾਬ ਦਾ ਮੁੱਖ ਚਿੜੀਆਘਰ ਕਿੱਥੇ ਸਥਿਤ ਹੈ? ਪਿਆਰੇ ਬੱਚਿਓ, ਇਹ ਹੈ ਛੱਤਬੀੜ। ਛੱਤਬੀੜ ਚਿੜੀਆਘਰ ਜ਼ੀਰਕਪੁਰ ਦੇ ਨੇੜੇ ਸਥਿਤ ਇੱਕ ਚਿੜੀਆਘਰ ਦਾ ਪਾਰਕ ਹੈ। ਇਸ ਚਿੜੀਆਘਰ ਦਾ ਨਿਰਮਾਣ 1970 ਵਿੱਚ ਕੀਤਾ ਗਿਆ ਸੀ ਅਤੇ ਇਸ ਵਿੱਚ ਅਨੇਕਾਂ ਪ੍ਰਕਾਰ ਦੇ ਪੰਛੀਆਂ, ਥਣਧਾਰੀ ਜਾਨਵਰਾਂ ਅਤੇ ਹੋਰ ਵੀ ਅਨੇਕਾਂ ਜੰਗਲੀ ਜਾਨਵਰਾਂ ਦੀਆਂ ਕਿਸਮਾਂ ਹਨ। ਸਾਡਾ ਅਗਲਾ ਪ੍ਰਸ਼ਨ ਹੈ ਬੱਚਿਓ, ਤੰਬਾਕੂ ਖਾਣ ਨਾਲ ਕਿਹੜਾ ਰੋਗ ਹੁੰਦਾ ਹੈ? ਪਿਆਰੇ ਬੱਚਿਓ, ਤੰਬਾਕੂ ਖਾਣ ਨਾਲ ਮੂੰਹ ਦਾ ਕੈਂਸਰ ਹੋ ਜਾਂਦਾ ਹੈ। ਸਾਡਾ ਅਗਲਾ ਪ੍ਰਸ਼ਨ, ਕ੍ਰਿਕਟ ਦਾ ਬੱਲਾ ਬਣਾਉਣ ਲਈ ਕਿਹੜੇ ਦਰਖਤ ਦੀ ਲੱਕੜ ਵਰਤੀ ਜਾਂਦੀ ਹੈ? ਪਿਆਰੇ ਬੱਚਿਓ, ਇਹ ਹੈ ਦਰਖਤ ਵਿਲੋ। ਦਰਖਤ ਵਿਲੋ ਦੀ ਲੱਕੜ ਸਖਤ ਅਤੇ ਭਾਰ ਵਿੱਚ ਹਲਕੀ ਹੋਣ ਕਾਰਨ ਇਸ ਦੇ ਕ੍ਰਿਕਟ ਦੇ ਬੱਲੇ ਬਣਾਏ ਜਾਂਦੇ ਹਨ। ਸਾਡਾ ਅਖੀਰਲਾ ਪ੍ਰਸ਼ਨ, 1 ਮੀਟਰ 'ਚ ਕਿੰਨੇ ਸੈਂਟੀਮੀਟਰ ਹੁੰਦੇ ਹਨ? ਪਿਆਰੇ ਬੱਚਿਓ, ਇਹ ਤਾਂ ਤੁਹਾਨੂੰ ਪਤਾ ਹੈ, 1 ਮੀਟਰ ਵਿੱਚ ਹੁੰਦੇ ਹਨ, ਸ਼ਾਬਾਸ਼, 100 ਸੈਂਟੀਮੀਟਰ। ਆਓ ਬੁੱਝੀਏ, ਨਿੱਕੀ ਅੱਖ ਲੰਬੀ ਗਰਦਨ, ਅਜਬ ਢੰਗ ਦਾ ਮੁਰਗਾ, ਪਿੱਠ ਆਦਮੀ ਚੁੱਕੇ, 2 ਲੱਤਾਂ ਤੇ ਤੁਰਦਾ। ਹਾਂਜੀ ਬੱਚਿਓ, ਸੋਚੋ ਬੱਚਿਓ, ਕੀ ਆਵੇਗਾ ਇਸ ਦਾ ਉੱਤਰ? ਹਾਂਜੀ, ਇਸ ਦਾ ਉੱਤਰ ਹੈ ਸ਼ੁਤੁਰਮੁਰਗ। Today's words for practice. The first word is black. BLACK. Black means kala. Next word is brain. BRAIN. Brain means dimag. Next word is clean. CLEAN. Clean means saaf. The next word is drive. DRIVE. Drive means ਚਲਾਉਣਾ। The last word is flash. FLASH. Flash means ਲਿਸ਼ਕਾਰਾ ਜਾਂ ਚਮਕ। ਪਿਆਰੇ ਬੱਚਿਓ, ਹੁਣ ਕਾਪੀ ਪੈਨ ਲਓ ਅਤੇ ਫਟਾਫਟ ਮੇਰੇ ਨਾਲ ਨੋਟ ਕਰੋ। ਬਲੈਕ, ਬ੍ਰੇਨ, ਕਲੀਨ, ਡਰਾਈਵ ਐਂਡ ਲਾਸਟ ਫਲੈਸ਼। ਪਿਆਰੇ ਬੱਚਿਓ, ਇਹਨਾਂ ਨੂੰ ਪੜ੍ਹੋ, ਲਿਖੋ ਅਤੇ ਪ੍ਰੈਕਟਿਸ ਕਰੋ। ਅਤੇ ਹੁਣ ਤੁਸੀਂ ਸਵੇਰੇ 9 ਵਜੇ DD ਪੰਜਾਬੀ 'ਤੇ ਔਨਲਾਈਨ ਕਲਾਸਿਸ ਤਾਂ ਅਟੈਂਡ ਕਰਦੇ ਹੀ ਹੋ। ਇਸ ਦੇ ਨਾਲ ਤੁਹਾਨੂੰ ਜੋ PAS 2020 ਦੀ ਭੇਜੀ ਗਈ ਅਭਿਆਸ ਸ਼ੀਟ 61 ਨੰਬਰ ਨੂੰ ਸਾਰੇ ਬੱਚਿਆਂ ਨੇ ਚੰਗੀ ਤਰ੍ਹਾਂ ਪੜ੍ਹ ਕੇ ਫਿਰ ਇਸ ਨੂੰ ਜ਼ਰੂਰ ਹੱਲ ਕਰਨਾ ਹੈ। ਥੈਂਕ ਯੂ।